केम शो नमस्ते सत श्री अकाल आदाब के मनाशन प्यारे दोस्तों प्यारे मित्रों भैनों भराओ तुसी वेखना शुरू कर चुके हैगे आ जस कैमरे दी नज़र जिहड़ा प्रोग्राम दीपक तिमान जी हाँ हर हफ्ते सोमवार नूं शामी 7 बजे तुहाडी खिदमत विच लै के हाजिर हुंदा हैगा जस पंजाबी दे उत्ते। इस हफ्ते दियां दो वधिया स्टोरियां, वैसे तां जिहड़ियां वी स्टोरीज़ हुंदियां हैगियां सारियां वधिया हुंदियां पर दो मेन हैगियां ਆਪਾਂ ਕਈ ਵਾਰ ਅਸੀਂ ਕਰਨੇ ਹੈਗੇ ਹਾਂ ਜੀ ਈਸਟ ਕੋਸਟ ਵੈਸਟ ਕੋਸਟ ਵੈਸਟ ਕੋਸਟ ਦੇ ਵਿੱਚ ਹਮੇਸ਼ਾ ਧਿਆਨ ਜਾਂਦਾ ਕੈਲੀਫੋਰਨੀਆ ਪਰ ਇਹ ਵੀ ਗੱਲ ਆ ਕਿ ਤੁਹਾਨੂੰ ਯਾਦ ਹੋਣਾ ਜਦੋਂ ਛੋਟੇ ਹੁੰਦੇ ਸੀਗੇ ਅਸੀਂ ਸਕੂਲੇ ਨਵੇਂ ਨਵੇਂ ਗਏ ਤਾਂ ਜਿੱਥੇ ਸੂਰਜ ਚੜ੍ਹਦਾ ਹੁੰਦਾ ਸੀ ਕਹਿੰਦੇ ਹੁੰਦੇ ਸੀ ਇਹ ਈਸਟ ਹੈਗਾ ਆ ਪਿਛਲੇ ਪਾਸੇ ਬੈਸਟ ਆ ਅਤੇ ਜਿਹੜਾ ਖੱਬਾ ਹੱਥੋਂ ਨੌਰਥ ਆ ਅਤੇ ਦੂਜਾ ਸਾਊਥ ਹੈਗਾ ਆ ਈਸਟ ਬੈਸਟ ਲਾਈਕ ਦਿਸ ਤਾਂ ਉਸੇ ਤਰੀਕੇ ਦੇ ਨਾਲ ਬਿਲਕੁਲ ਉਸੇ ਤਰੀਕੇ ਨਾਲ ਨਿਊਯਾਰਕ ਵੀ ਤਾਂ ਇੱਦਾਂ ਹੀ ਹੋਏਗਾ ਜੇ ਈਸਟ ਆ ਤਾਂ ਉਹਦਾ ਬੈਸਟ ਵੀ ਹੋਊਗਾ ਜੀ ਹਾਂ ਬੈਸਟ ਕੋਸਟ ਦੇ ਵਿੱਚ ਇੱਕ ਬਹੁਤ ਟੌਪ ਦੀ ਸਟੋਰੀ ਯਾਨੀ ਕਿ ਬੈਸਟ ਨਿਊਯਾਰਕ ਦੇ ਵਿੱਚ ਔਰ ਉਸ ਤੋਂ ਪਹਿਲਾਂ ਆਪਾਂ ਚੱਲਦੇ ਹੈਗੇ ਹਾਂ ਈਸਟ ਨਿਊਯਾਰਕ ਦੇ ਵਿੱਚ ਲੌਂਗਲੈਂਡ ਸਿਟੀ ਦੇ ਵਿੱਚ ਜਿਹੜੀ ਕਹਾਣੀ ਹੈਗੀ ਆ ਬਹੁਤ ਵਧੀਆ ਕਿਉਂਕਿ ਆਜ਼ਾਦੀ ਕਿਹਨੂੰ ਨਹੀਂ ਪਿਆਰੀ ਲੱਗਦੀ ਜੀ ਸੁਤੰਤਰਤਾ ਜੀ ਹਾਂ ਇੰਡੀਪੈਂਡੈਂਸ ਡੇ ਆ ਰਿਹਾ ਹੈਗਾ ਆ ਔਰ 8 ਅਗਸਤ ਨੂੰ ਹਿਕਸਵਿਲ ਦੇ ਵਿੱਚ ਸਾਰਿਆਂ ਨੂੰ ਪਤਾ ਕਿ ਬ੍ਰੌਡਵੇ 'ਤੇ ਆਪਾਂ ਅੱਗੇ ਜਾਈਏ ਤਾਂ ਉੱਥੇ ਪਟੇਲ ਪਲਾਜ਼ਾ ਹੈਗਾ ਔਰ ਆਸਮ ਅਜ ਦਾ ਮੰਦਰ ਬਹੁਤ ਮਸ਼ਹੂਰ ਹੈਗਾ ਉਸ ਦਰਮਿਆਨ ਇਹ ਪਰੇਡ ਨਿਕਲ ਜਾ ਰਹੀ ਹੈਗੀ ਆ ਔਰ ਇਸ IDP USA ਇੰਡੀਅਨ ਡੇ ਪਰੇਡ USA ਦੀ ਜਿਹੜੀ ਮੈਨੇਜਮੈਂਟ ਹੈਗੀ ਆ ਜਿਹੜੀ ਕਮੇਟੀ ਹੈਗੀ ਆ ਉਹਦੇ ਐਕਸ ਪ੍ਰੈਜੀਡੈਂਟ ਜੈ ਸਿੰਘ ਨੇ ਸਟੇਜ ਨੂੰ ਸੰਭਾਲਿਆ ਪ੍ਰੈਸ ਕਾਨਫਰੰਸ ਹੋਈ ਔਰ ਇਸ ਵੇਲੇ ਮੌਜੂਦਾ ਜਿਹੜੇ ਪ੍ਰੈਜੀਡੈਂਟ ਹੈਗੇ ਆ ਉਹ ਨੇ ਦੀਪਕ ਬਾਂਸਲ ਦੀਪਕ ਤਿਮਾਨ ਜਸ ਕਿਆ ਵੀ ਨਜ਼ਰ ਪੇਸ਼ ਕਰ ਰਿਹਾ ਔਰ ਦੀਪਕ ਬਾਂਸਲ ਉਹਦੇ ਪ੍ਰੈਜੀਡੈਂਟ ਹੈਗੇ ਆ ਉਸ ਕਾਨਫਰੰਸ ਦੇ ਵਿੱਚ ਜਿੰਨੇ ਵੀ ਐਕਸ ਪ੍ਰੈਜੀਡੈਂਟ ਸੀਗੇ ਉਹ ਵੀ ਸ਼ਾਮਿਲ ਹੋਏ ਔਰ ਇਹਦੇ ਵਿੱਚ ਖਾਸ ਗੱਲ ਇਹ ਸੀ ਕਿ ਸਾਰੀਆਂ ਕਮਿਊਨਿਟੀਆਂ ਇਸ ਤਰੀਕੇ ਨਾਲ ਸੱਚ ਧੱਜ ਕੇ ਆਈਆਂ ਸੀਗੀਆਂ ਔਰ ਹਰੇਕ ਦੇ ਮਾਇੰਡ ਦੇ ਵਿੱਚ ਸੀਗਾ ਕਿ ਅਸੀਂ ਆਪਣੀ ਇਸ ਪਰੇਡ ਨੂੰ ਕਾਮਯਾਬ ਕਿੱਦਾਂ ਕਰਨਾ ਹੈਗਾ ਉਹਦੇ ਦੋ ਪੈਟਰਨ ਬੌਬੀ ਕਲੋਟੀਆ ਜਿਹੜੇ ਕਿ ਇਹਦੇ ਫਾਊਂਡਰ ਕਹੇ ਜਾਂਦੇ ਹੈ ਕਮਲੇਸ਼ ਮਹਿਤਾ ਉਹਨਾਂ ਨੂੰ ਸੁਹਾਗ ਮਹਿਤਾ ਨੇ ਕਿਹਾ ਸੀਗਾ ਕਿ ਆਪਾਂ ਪਰੇਡ ਕੱਢਦੇ ਹਾਂ ਜੀ ਕਾਫੀ ਸਾਲ ਪਹਿਲੀ ਗੱਲ ਹੈਗੀ ਆ ਜਦੋਂ ਪਹਿਲੀ ਪਰੇਡ ਨਿਕਲਣੀ ਸੀ ਬਾਰਿਸ਼ ਦਾ ਮੌਸਮ ਆ ਗਿਆ ਕਮਲੇਸ਼ ਮਹਿਤਾ ਜੀ ਗਏ ਬੌਬੀ ਕਲੋਟੀਆ ਜੀ ਦੇ ਕੋਲ ਕਹਿੰਦੇ ਸੁਣੋ ਜੀ ਆਪਾਂ ਨੂੰ ਬਹਾਨਾ ਮਿਲ ਗਿਆ ਕਿ ਆਪਾਂ ਲੋਕਾਂ ਨੂੰ ਮੂੰਹ ਦਿਖਾਉਣ ਜੋਗੇ ਰਹਿ ਜਾਂਗੇ ਕਿ ਮੀਂਹ ਪੈ ਗਿਆ ਇਸ ਕਰਕੇ ਅਸੀਂ ਪਰੇਡ ਨਹੀਂ ਕਰ ਸਕੇ ਮਗਰ ਉਹਨਾਂ ਦਾ ਜਵਾਬ ਕੀ ਸੀਗਾ ਕਿ ਚਾਹੇ ਮੈਂ ਇਕੱਲਾ ਤੋਰਾਂ ਜਾਂ ਤੁਸੀਂ ਮੇਰੇ ਨਾਲ ਤੋਰੋ ਇਹ ਜਿਹੜੀ ਹੈਗੀ ਆ ਇੰਡੀਪੈਂਡੈਂਸ ਡੇ ਪਰੇਡ ਨਿਕਲਣੀ ਹੈਗੀ ਆ ਸਾਰੀਆਂ ਗੱਲਾਂ ਬਾਤਾਂ ਕਿਸ ਤਰੀਕੇ ਨੇ ਹੋਈਆਂ ਆਓ ਤੁਹਾਨੂੰ ਲੈ ਕੇ ਚੱਲਦੇ ਹੈਗੇ ਹਾਂ ਮਿੰਟ ਦੇ ਵਿੱਚ ਲੌਂਗਾਲੈਂਡ ਐਕਚੁਅਲ ਇਨ ਯੂਰ ਕਲੈਪਸ ਡੋਂਟ ਸਟਾਪ ਆਈ ਵਿਲ ਕਾਲ ਦ ਪੀਪਲ ਹੂ ਵਰ ਬਿਹਾਈਂਡ ਦਿਸ ਇਵੈਂਟ ਫਰੋਮ ਲਾਸਟ 10 ਇਅਰਸ ਔਰ ਹੂ ਆਰ ਬਿਹਾਈਂਡ ਦਿਸ ਇਵੈਂਟ ਇਨ ਦਿਸ ਇਅਰ ਸੋ the first one I'm going to call the founder of the parade Bobby Kumar Kaloti and it's your parade because you and me are the people it's a parade to remember those people who sacrifice throughout the world for the freedom that we enjoy It is in memory of those who sacrificed and their families. And we should never forget their sacrifices that we are enjoying and succeeding in any way or shape in our India as well as out of India. If we was not free, maybe we would not be as successful as we are today. Free mind is that important to success. The very first parade in 2012. For some reason, I got cold feet. I thought that this parade would not be a success. And for whatever the reason, it was a rainy day. You know, it was a pouring day. It was going to be a pouring day. And I went to Bobby Kumarji. I said, Bobbyji, you know, we got a good chance. We have a reason. We have excuse. We can just cancel the parade. Let's forget about it. And this way, we will see our face.
and I still remember those words, the words of confidence. The words which really made this parade a landmark event on Long Island. Those words were, Kamleshji, even if I have to walk alone, I will walk and this parade will be on. To join with your friends and family and celebrate with us the 75th year of Independence Day of India. I am Dr. Jay Sarkar, I'm the Grand Marshal. I am very thankful to our community leaders to honor me with the responsibility of leading the team in the grand, in the parade for our celebration of the Independence Day of India. And I'm very proud to participate in the 10th India Day Parade in Hicksville. And last year, when during the pandemic, safe words were said by Mukesh Bhai, when he said, Induji kya kare, maine kaha kuch bhi karna parade to kuch bhi karo, visual karo, virtual karo, kuch karna karo. Then, what about a corporate? Fantastic Mukesh Bhai, let's do the corporate. And my God, what a scene it was on Hicksville last year. Jay ji, we have no words for you. You supported me, you supported Mukeshi, you supported yourself in your parade when you was the president. And right now, I think you beat all of us, and right now you are supporting Deepak ji, day and night. So I have a huge round of applause for Jai Singh ji, and I'm going to ask everybody to give a standing ovation to Jai Singh ji. He is always behind of us and again. The God is with us, the God is with India Day Parade, and again, as Kamlesh ji mentioned, we need support, tan, man, dhan. और मैं आगे भी बोलूंगा और समय हमको ये चारों चीज चाहिए सो प्लीज डू व्हाटएवर यू कैन इंडिपेंडेंस डे सेलिब्रेशंस आई थिंक इट्स अ मैटर ऑफ ग्रेट प्राइड फॉर ऑल ऑफ अस दैट इवन इन दिस कंट्री वी आर एबल टू एंजॉय एंड सेलिब्रेट सच इवेंट्स सो थैंक यू बॉबी जी एंड कमलेश जी एंड नो डाउट ऑल द आईडीपी टीम आल्सो बट आई जस्ट से ओनली वन लाइन कि मैं तो खाली एक जस्ट जरिया बन के उनको आइडिया दिया बट फोकस में लाने वाले तो आप सब हो और वो लोग हैं तो थैंक यू ऑल द आईडीपी कमेटी टुडे वी आर टुगेदर ओवर हियर इन मिंट रेस्टोरेंट फॉर आवर इंडिया डे परेड प्रेस कॉन्फ्रेंस सो वी हैव कंप्लीटेड ऑल द प्रेपरेशंस फॉर आवर इंडिया डे परेड व्हिच इज गोइंग टू हेल्ड ऑन अगस्त 8th 1 PM एंड व्हिच इज स्टार्टिंग फ्रॉम पटेल ब्रदर्स as well as in Hicksville and then it's going to finish up opposite of Asamai temple in the ground so in the ground we have a stage performances we have a big stage free rides for the kids and also we have a different kind of booths and with different ethnic foods please come and join our India Day parade and enjoy but this is a good cause I'll encourage and request everybody to come forward and contribute as much as they can. My regards and my salute to the founders for their vision, for their initiative, for their hard work, for their dedication. And my regards, my salute, my big thank you to the whole team of India Day Parade for their dedication, their commitment, and their time, their hard work. Now it's our responsibility to participate to do whatever we can to make it a great success. And this is our motherland's independence and we all should be proud and join us. So, dekhe ji ke announcement ho gayi hai ya 8 August nu 2021 ehi saal 8 August aage bas agle hafte aaj सोमवार हैगा या तो एतवार हैगी 8 अगस्त हम आके सारे ने पहुँचना है कोई भी इनफॉर्मेशन चाहिए हो जय सिंह जी या दीपक बांसल जी कॉल कर सकते हैं इंडियन यह परेड के लिए 8 अगस्त को ठीक है जी और आप हम थोड़ा जहा दूजे पास आ जाने ना ही उत ही आप हिक्सविल रहेंगे कितने दूर नहीं जाना है आप थोड़ा लैके चलते हैं गुरु नानक दरबार जिथे खालसा एड वाल ने कल एतवार ब्लड ड्राइव यानी कि ब्लड डोनेशन का कैंप लगाया और उत्थे देखिए कि उत्थे भी लोगों के एक तो मैं उन्होंने मिले कि वह हसबैंड वाइफ दोनों आए थे कहते असं इंडिया भी ब्लड देंदे रहे जी सूँ इतने पता लगा असं मत्था टेकन आए थे और सूँ पता लगा और अच्छे इतने ब्लड देना आए हैं तो आओ
ਤੁਹਾਨੂੰ ਲੈ ਕੇ ਚੱਲਦੇ ਹੈਗੇ ਹਾਂ ਗੁਰੂ ਨਾਨਕ ਦਰਬਾਰ ਹਿਕਸਵੇਅਰ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਹ ਖਾਲਸਾ ਏਡ ਦਾ ਪਹਿਲਾ ਬਲੱਡ ਡਰਾਈਵ ਔਰਗਨਾਈਜ਼ ਕੀਤਾ ਹੈ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਗੁਰਪੁਰਬ 'ਤੇ, ਅਤੇ ਸਾਨੂੰ ਬਹੁਤ ਵਧੀਆ ਰਿਸਪੋਂਸ ਮਿਲਿਆ, ਅਤੇ ਥੈਂਕ ਯੂ ਵੈਰੀ ਮੱਚ। ਅਤੇ ਅਸੀਂ ਫਿਊਚਰ 'ਚ ਹੋਰ ਵੀ ਇੱਦਾਂ ਦੀਆਂ ਬਲੱਡ ਕੈਂਪਸ ਔਰਗਨਾਈਜ਼ ਕਰਾਂਗੇ, ਅਤੇ ਸਾਰਿਆਂ ਨੂੰ ਹਮਾ ਕੇ ਪਹੁੰਚਣਾ ਚਾਹੀਦਾ, ਵਧੀਆ ਕੌਜ਼ ਹੈ, ਕਿਸੇ ਦੀ ਲਾਈਫ ਵੀ ਬਚ ਸਕਦੀ ਹੈ। ਸੋ ਆਈ ਵਿਲ ਰਿਕੁਐਸਟ ਕਿ ਅੱਗੇ ਤੋਂ ਜਿਹੜਾ ਵੀ ਸਾਡਾ ਹੋਰ ਵੀ ਕੋਈ ਕੈਂਪ ਲੱਗੇ ਤਾਂ ਸਾਰੇ ਪਲੀਜ਼ ਸਾਨੂੰ ਜੁਆਇਨ ਕਰਨਾ ਅਤੇ ਸਪੋਰਟ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਫੀਲ ਕਰ ਰਹੇ ਹਾਂ ਡੂਇੰਗ ਸਮਥਿੰਗ ਫੋਰ ਦਾ ਸੋਸਾਇਟੀ। ਮੈਂ ਕਹਿਣਾ ਚਾਹੁੰਦਾ ਗੁਰਦੁਆਰਾ ਸਾਹਿਬ ਨੂੰ ਕਿ ਬਹੁਤ ਥੈਂਕਫੁਲ ਹੈਗਾ ਕਿ ਇਹਨਾਂ ਨੇ ਬਲੱਡ ਡਰਾਈਵ ਡੋਨੇਟ ਕੀਤਾ, ਅਤੇ ਮੈਂ ਕਹਿਣਾ ਚਾਹੁੰਦਾ ਕਿ ਇਹ ਹਰ 4-6 ਮਹੀਨੇ ਬਾਅਦ ਹੋਣਾ ਚਾਹੀਦਾ। ਸਾਡੀ ਸੋਸਾਇਟੀ ਨੂੰ ਅਸੀਂ ਹੈਲਪ ਕਰਦੇ ਹਾਂ ਅਤੇ ਅੱਛਾ ਲੱਗਦਾ। ਇਹ ਅਸੀਂ ਅੱਜ ਬਲੱਡ ਡੋਨੇਟ ਕਰਨ ਲੱਗੇ ਹਾਂ, ਮੈਂ ਅਤੇ ਮੇਰੇ ਵਾਈਫ ਹੈ ਸਨਮੀਤ ਕੌਰ, ਅਤੇ ਸਾਨੂੰ ਬੜਾ ਵਧੀਆ ਲੱਗਾ। ਅਸੀਂ ਪਹਿਲਾਂ ਵੀ ਥੋੜ੍ਹੇ ਦਿਨ ਇੱਥੇ ਗੁਰਦੁਆਰਾ ਸਾਹਿਬ ਇਹਨਾਂ ਦਾ ਐਡ ਦੇਖੀ ਸੀਗੀ, ਅਤੇ ਅਸੀਂ ਉਦੋਂ ਹੀ ਮਨ ਬਣਾਇਆ ਸੀ ਕਿ ਹਾਂ ਕੁਝ ਸੇਵਾ ਕਰਨੀ ਚਾਹੀਦੀ ਹੈ ਆਪਣੇ ਕਮਿਊਨਿਟੀ ਦੀ, ਹੋਰ ਲੋਕਾਂ ਨੂੰ ਲੋੜਵੰਦ ਜਿਨ੍ਹਾਂ ਨੂੰ ਬਲੱਡ ਦੀ ਲੋੜ ਹੁੰਦੀ ਹੈ। ਅਤੇ ਵਧੀਆ ਗੱਲ ਹੈ, ਇਹ ਬੜਾ ਵਧੀਆ ਉਪਰਾਲਾ ਇਹਨਾਂ ਨੇ ਕੀਤਾ। ਨਹੀਂ, ਅਸੀਂ ਪਹਿਲਾਂ ਇੰਡੀਆ ਦਿੱਤਾ ਬਲੱਡ। ਹਾਂਜੀ, ਪਹਿਲਾਂ ਵੀ ਅਸੀਂ ਦਿੰਦੇ ਉਹ ਇੰਡੀਆ ਦੇਈਦਾ ਸੀ ਬਲੱਡ, ਅਤੇ ਹੁਣ ਇੱਥੇ ਹਾਂ ਅਮੈਰੀਕਾ, ਅਤੇ ਹੁਣ ਇੱਥੇ ਫਸਟ ਟਾਈਮ ਬਲੱਡ ਦੇ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਖਾਲਸਾ ਏਡ ਨੇ ਇੱਥੇ ਜੋ ਗੁਰੂ ਨਾਨਕ ਦਰਬਾਰ ਹਿਕਸਵਿਲ ਦੇ ਵਿੱਚ ਜੋ ਬਲੱਡ ਦਾ ਇਹਨਾਂ ਨੇ ਡੋਨੇਸ਼ਨ ਦਾ ਇਹਨਾਂ ਨੇ ਜੋ ਕੈਂਪ ਲਗਾਇਆ ਹੈ, ਤਾਂ ਬਹੁਤ ਅੱਛੀ ਗੱਲ ਹੈ। ਅਤੇ ਗੁਰਦੁਆਰਾ ਗੁਰੂ ਨਾਨਕ ਦਰਬਾਰ ਦੀ ਕਮੇਟੀ ਵੱਲੋਂ, ਸੰਗਤਾਂ ਵੱਲੋਂ ਦਾਸ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੈ। ਔਰ ਆਪ ਜੀ ਸਾਰੇ ਜਾਣਦੇ ਹੀ ਹੋ ਕਿ ਖਾਲਸਾ ਏਡ ਜੋ ਹੈ ਦੁਨੀਆ ਦੇ ਵਿੱਚ ਜਿੱਥੇ ਵੀ ਕਿਤੇ ਲੋੜ ਪੈਂਦੀ ਹੈ ਇਹਨਾਂ ਨੇ ਪਹੁੰਚਦੇ ਨੇ। ਇਹਨਾਂ ਦੀਆਂ ਟੀਮਾਂ ਹਰ ਸ਼ਹਿਰ ਦੇ ਵਿੱਚ, ਹਰ ਦੇਸ਼ ਦੇ ਵਿੱਚ ਹੈਗੀਆਂ ਨੇ। ਔਰ ਜਿੱਥੇ ਵੀ ਕੋਈ ਭੀੜ ਆਉਂਦੀ ਹੈ, ਇੱਕ ਮੁਸ਼ਕਲ ਦਾ ਸਮਾਂ ਆਉਂਦਾ ਹੈ, ਆਪ ਜੀ ਨੂੰ ਪਤਾ ਹੀ ਹੈ, ਜਿੱਥੇ ਫਲੱਡ ਆ ਜਾਂਦੇ ਨੇ ਜਾਂ ਕਿਤੇ ਵੀ ਦੁਨੀਆ, ਨੋਟ ਓਨਲੀ ਸਿੱਖ ਬਲਕਿ ਕਿਸੇ ਵੀ ਕੌਮ ਨੂੰ ਅਗਰ ਲੋੜ ਪੈਂਦੀ ਹੈ ਤਾਂ ਖਾਲਸਾ ਏਡ ਇਜ਼ ਦੇਅਰ। ਸੋ ਗੁਰੂ ਕਿਰਪਾ ਕਰੇ, ਇਹਨਾਂ ਨੂੰ ਹੋਰ ਬਲ ਬਖਸ਼ੇ, ਅਤੇ ਅਸੀਂ ਸਾਰੇ ਇਹਨਾਂ ਦੇ ਨਾਲ ਮਿਲ ਕੇ ਇਹਨਾਂ ਦੀ ਸਪੋਰਟ ਵੀ ਕਰ ਸਕੀਏ, ਕਿਉਂਕਿ ਮਾਇਆ ਤੋਂ ਬਗੈਰ ਕੋਈ ਕੰਮ ਨਹੀਂ ਚੱਲਦੇ। ਸੋ ਮੇਰੀ ਇਹ ਵੀ ਅਪੀਲ ਹੈ ਤੁਹਾਡੇ ਆਪ ਜੀ ਸਾਰਿਆਂ ਕੋਲ ਕਿ ਅਸੀਂ ਖਾਲਸਾ ਏਡ ਦੀ ਜਿੰਨੀ ਵੱਧ ਤੋਂ ਵੱਧ ਅਸੀਂ ਨਾਲ ਇਹਨਾਂ ਦੇ ਨਾਲ ਖੜ੍ਹੇ ਹੋ ਕੇ ਸਾਥ ਦਈਏ, ਉਨੀ ਹੀ ਦੁਨੀਆ ਦੇ ਵਿੱਚ ਇਹ ਸੇਵਾ ਕਰ ਸਕਣਗੇ ਜੀ। ਓਕੇ ਜੀ, ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਏਡ ਦਾ ਇਹ ਉਪਰਾਲਾ ਇੱਥੇ ਹੀ ਨਹੀਂ, ਇੰਡੀਆ ਦੇ ਵਿੱਚ ਵੀ, ਕੋਈ ਇਹਦੇ ਵਿੱਚ ਦੱਸਣ ਵਾਲੀ ਗੱਲ ਨਹੀਂ ਹੈਗੀ। ਤਾਂ ਦੀਵੇ ਨੂੰ ਦੀਪਕ, ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਹੋ ਜਾਂਦੀ ਹੈਗੀ ਆ। ਅਤੇ ਬੱਚੇ ਜਿਹੜੇ ਹੈਗੇ ਆ, ਅੱਜ ਕੱਲ੍ਹ ਹਰ ਸਾਲ ਹੀ ਤਕਰੀਬਨ ਗੁਰਮਤਿ ਕੈਂਪ ਚੱਲਦੇ ਹੈਗੇ ਆ। ਆਓ ਆਪਾਂ ਹੁਣ ਤੁਹਾਨੂੰ ਲੈ ਆਉਂਦੇ ਹੈਗੇ ਹਾਂ ਰਿਚਮਿੰਡ ਹਿੱਲ ਦੇ ਵਿੱਚ, 114 ਸਟਰੀਟ, ਬਾਬਾ ਮੱਖਣ ਸ਼ਾਹ ਲਵਾਣਾ ਗੁਰੂ ਘਰ ਦੇ ਵਿੱਚ, ਜਿੱਥੇ ਕਿ ਕਾਫੀ ਦਿਨਾਂ ਤੋਂ ਗੁਰਮਤਿ ਕੈਂਪ ਚੱਲ ਰਹੇ ਸੀਗੇ। ਔਰ ਜਦੋਂ ਉੱਥੇ ਗਏ, ਮੈਂ ਦੇਖਿਆ ਕਿ ਪੜ੍ਹਾਈ ਦੇ ਨਾਲ ਨਾਲ ਗੱਤਕੇ ਦੀਆਂ ਕਲਾਸਾਂ, ਪਰ ਉਸ ਤੋਂ ਪਹਿਲਾਂ ਗੱਤਕੇ ਲਈ ਪ੍ਰਿਪੇਅਰ ਹੋਣ ਦੇ ਲਈ ਜੋ ਐਕਸਰਸਾਈਜ਼ ਕਰਵਾਈ ਜਾ ਰਹੀ ਸੀਗੀ, ਉਹਦੇ ਦੋ ਮੈਨੂੰ ਵਧੀਆ ਚੀਜ਼ਾਂ ਲੱਗੀਆਂ। ਇੱਕ ਤਾਂ 1, 2, 3 ਉਹ ਗਿਣਦੇ ਸੀਗੇ, ਨਾਲ ਐਕਸਰਸਾਈਜ਼ ਕਰਦੇ ਸੀਗੇ। ਇਹਦੇ ਨਾਲ ਜਿਹੜੀ ਮਹਾਰਨੀ ਹੈਗੀ ਉਹ ਵੀ ਚੇਤੇ ਹੋ ਜਾਂਦੀ ਹੈ, ਮਹਾਰਨੀ 1, 2, 3, 4, 5, 6, 7, 8, 9, 10। ਅਤੇ ਬੱਚਿਆਂ ਨੇ ਸਟੇਜ ਦੇ ਉੱਤੇ ਆਪਣੀ ਗੁਰਬਾਣੀ ਦੀ ਗੱਲ, ਊੜਾ ਏੜਾ ਦੀ ਗੱਲ ਕੀਤੀ। ਔਰ ਸਭ ਤੋਂ ਵੱਡੀ ਖੂਬਸੂਰਤ ਜਿਹੜੀ ਚੀਜ਼ ਹੈਗੀ ਆ, ਇੱਕ ਬੱਚੇ ਨੇ ਬਾਂਸਰੀ ਵਾਦਨ ਕੀਤਾ ਔਰ ਉਹਦੇ ਨਾਲ ਗਾਇਨ ਸੀਗਾ। ਆਓ ਲੈ ਕੇ ਚੱਲਦੇ ਹਾਂ ਮੱਖਣ ਸ਼ਾਹ ਲਵਾਣਾ ਗੁਰੂ ਘਰ।
वाहिगुरु खालसा वाहिगुरु जी फतेह। लो जी तुहानू वधिया वधिया स्टोरी दिखा देती हैं, हुण ब्रेक तो बनती हैगी है ना, जिहड़ी मेरी दिल की इच्छा हैगी आ। सो मिलते हैं, थानू लैके चलांगे थानू बेस्ट न्यूयॉर्क दे विच, और उस तो बाद थोड़ा जिहा होर अगे लैके चलांगे। देखते रहो जस्ट कैमरे की नज़र दीपक तिमाल दे नाल, मिलते हैं ब्रेक तो बाद। जी हाँ, ब्रेक तो बाद आप जी निघा स्वागत हैगा। दीपक तिमाल जस्ट कैमरे की नज़र हर सोमवार को शाम को 7 बजे लैके आता जस्ट पंजाबी दे उत्ते। साढ़े किसी भी स्टेट दे विच की हो रहा हैगा, साडी कम्यूनिटी के अंदर की हो रहा हैगा, वो थोड़े नाल असीं सांझ पाते हैं। और जदों भी कोई घर बना लगते हैं नींह पत्थर रखा जाता है, इस तरीके दे नाल बेस्ट न्यूयॉर्क दे विच जिहड़ा सेंटर उस जगह दे उत्ते कहिंदा, मतलब कि ट्रेनां भी मिलदियां, सारा कुछ मिलता है। अगर मैं बेस्ट न्यूयॉर्क की गल करा, न्यू जर्सी साइड नूं पै जांदा है, तो उत्थे कोई ज़्यादा दूरी नहीं है किसी भी गल दे उत्ते। NRIA जी हाँ, बिल्डिंगा बना रहे हैगे आ, और जिहड़ी देखण दे विच आई हैगी आ कि तुसीं देखो कि आ बिल्डिंग्स बन रही हैगियां आ, और इन्हां दा नींह पत्थर रख्या जाणा है, ग्राउंड ब्रेकिंग तैयारियां हैगियां, फोड़े आ पूरे, एन मिट्टी भी लैंदी आ, सारा कुछ होगा। 312 यूनिट बनाए जा रहे हैगे आ, 312 यूनिट, और हर एक यूनिट दे विच 156 अपार्टमेंट होणगे, और इहदे नाल नाल 503 कारां दी पार्किंग, मोटरसाइकिल स्कूटर तो वैसे ही खड़े हो जाएंगे, तो वह भी हैगी है। और इस दे बारे किस तरीके नाल सारा कुछ है, ये कह सकते हैं इन द हार्ट ऑफ बेस्ट न्यूयॉर्क, बेस्ट न्यूयॉर्क के दिल दे विच ये बिल्डिंगा ये यूनिट्स बन रहे हैगे आ। तो आओ मारदे हन नज़र, लैके चलते हैं थानू बेस्ट न्यूयॉर्क। We're hoping to break ground furthermore on 57th Street on what will be our second garage by this time next year, but also to bring a new beginning to the parts of our town that need a spark like this project. We're excited, we're hopeful for the future of this neighborhood and our town. Again, thank you all for coming today, but most importantly, thank you for supporting a project that supports this community. Building a community like this that everybody will prosper, not only that it will, it supports local businesses. Jas Punjabi sare pehna bhraavan nu sat sri akaal, juhayan nu, e ground breaking di ceremony ho rahi hai, NRIA jehdi National Realty Investment Advisor jehdi company hai gi hai, te mere naal jude hoye ne इस कंपनी के COO मिस्टर ग्लेन ली मटीनस, तो उन्होंने गलबात करने हैं और पता करने हैं कि हो की रहा है, एक कड़ी जगह हैगी है, तो इतने जी ग्राउंड ब्रेकिंग हो रही है बारे। सो मिस्टर ग्लेन, प्लीज टेल ऑल द व्यूअर्स ऑफ जस्ट पंजाबी अबाउट NRIA एंड द कंपनी, एंड दिस इज अ पंजाबी चैनल वॉच ऑल ओवर द वर्ल्ड। Karaj, इट्स माई प्लेजर, थैंक यू। वेल, आई एम द COO ऑफ नेशनल रियल्टी इन्वेस्टमेंट एडवाइजर्स, NRIA. The company has grown immensely in its 15 years of existence. Today, I think we are one of the leading construction developers in this area.
We have over $2 billion worth of projects on the books, in development, or in the planning stages. I am happy to share with the city of West New York the ability to build additional housing units here. We're going to be putting up over 300 units along with an 8-story parking garage. This will be our second and third development here in West New York. Our first development was the station, which was a 97-unit complex, which we started last year. जिस पंजाबी के व्यूअर्स को बहुत बहुत नमस्कार, सत श्री अकाल। अब मैं आपको इंट्रोड्यूस करना चाहती हूँ NRIA के ओनर से, द मेन गाय बिहाइंड दिस, रे ग्रिबाटो। Hey, thank you. Hi, my name is Ray Gribato, President and CEO of NRIA, and I'm very excited for everyone to be here, especially that we are celebrating our groundbreaking event of our new project called The Grand. And I'd like to thank the town of West New York for welcoming us in their community. Our presence in this community will help build the city of West New York better and have a very good future ahead. So thank you so much for everyone, and thank you very much. Tell me, what are the future plans of NRIA? The future plans of NRIA is we will continue to develop new projects like this on each town that needs our presence on impact of helping create jobs, not only supporting local business, but also, as what I said earlier, is we're only doing this not only that it will benefit us, but this will also benefit the next generation for their future. This is something that I... Thank you, folks. Pravanu, sabne nu sat sri akal. ਇਹ ਜਿਹੇ ਲੋਕ ਜਿਹੜੇ ਨੇ ਕਮਿਊਨਿਟੀ ਨੂੰ ਅੱਗੇ ਲੈ ਕੇ ਚੱਲਦੇ ਨੇ। ਲੌਂਗ ਲਿਵ ਅਮਰੀਕਾ, ਲੌਂਗ ਲਿਵ NRIA। ਤਾਨੀਆ ਔਰ ਕਲਭੂਸ਼ਣ ਜੀ ਨੇ ਤੁਹਾਨੂੰ ਪੰਜਾਬੀ, ਹਿੰਦੀ 'ਚ ਸਾਰਾ ਕੁਝ ਸਮਝਾਇਆ ਕਿ ਕਿਸ ਤਰੀਕੇ ਨਾਲ ਇਹ ਬਿਲਡਿੰਗਾਂ ਦੀ ਉਸਾਰੀ ਸ਼ੁਰੂ ਹੋ ਗਈ ਹੈਗੀ, ਕੰਸਟਰਕਸ਼ਨ ਚੱਲ ਰਹੀ ਹੈਗੀ, ਕੰਸਟਰਕਸ਼ਨ ਕੰਪਨੀਆਂ ਉੱਥੇ ਆਈਆਂ ਸੀਗੀਆਂ, ਬਹੁਤ ਸਾਰੇ ਕਮਿਊਨਿਟੀ ਦੇ ਲੋਕ ਇਕੱਠੇ ਹੋਏ ਸੀਗੇ, ਆਪਣੀ ਆਪਣੀ ਭਾਸ਼ਾ ਦੇ ਵਿੱਚ ਗੱਲ ਕਰ ਰਹੇ ਸੀਗੇ। ਅਤੇ ਹੋਰ ਵੀ ਕੋਈ ਜਾਣਕਾਰੀ ਚਾਹੀਦੀ ਹੋਵੇ ਤਾਂ ਤੁਸੀਂ ਇਹਦੇ ਬਾਰੇ ਸਾਨੂੰ ਕਾਲ ਕਰਕੇ ਸਾਡੇ ਸਟੂਡੀਓ ਦੇ ਉੱਤੇ ਪਤਾ ਕਰ ਸਕਦੇ ਹੈਗੇ ਆ। ਔਰ ਆਓ ਫਿਰ ਹੁਣ ਲੈ ਕੇ ਚੱਲਦੇ ਹਾਂ, ਮੇਲਿਆਂ ਦਾ ਕੰਮ ਸ਼ੁਰੂ ਹੋ ਗਿਆ। ਪਹਿਲੀ ਗੱਲ ਤਾਂ ਤੁਹਾਨੂੰ ਇਹ ਦੱਸ ਦਈਏ ਕਿ ਮਿਸ਼ੀਗਨ ਦੇ ਵਿੱਚ 28 ਅਗਸਤ ਨੂੰ ਹੋਣ ਜਾ ਰਹੀ ਹੈ ਕਬੱਡੀ ਅਤੇ ਮੇਲਾ। ਜੀ ਹਾਂ, ਉਹਦੇ ਬਾਰੇ ਤੁਹਾਨੂੰ ਪੂਰੀ ਇਨਫੋਰਮੇਸ਼ਨ ਮੈਂ ਦਊਂਗਾ ਪ੍ਰੋਪਰਲੀ, ਔਰ ਪੂਰਾ ਇਹ ਵੀ ਹੈ ਕਿ ਤੁਹਾਨੂੰ ਅਸੀਂ ਲਾਈਵ ਵੀ ਦਿਖਾ ਲਾਂਗੇ ਉੱਥੋਂ, ਤਾਂ ਉੱਥੇ ਵੀ ਲੈ ਕੇ ਚੱਲਾਂਗੇ, ਉਹਦੇ ਬਾਰੇ ਵੀ ਗੱਲਾਂ ਕਰਾਂਗੇ। ਅਤੇ ਪਰ ਉਸ ਤੋਂ ਪਹਿਲਾਂ ਆਪਾਂ ਲੈ ਕੇ ਚੱਲਦੇ ਹਾਂ ਕਿ ਤੁਹਾਨੂੰ ਮੈਰੀਲੈਂਡ, ਉੱਥੇ ਵੀ ਇਹ ਪੰਜਾਬੀ ਮੇਲਾ ਹੋਣ ਜਾ ਰਿਹਾ ਹੈਗਾ। ਸਾਡੇ ਕੋਲ ਸਟੋਰੀ ਆਈ ਹੈਗੀ ਆ ਸਿਰਮੁਖ ਸਿੰਘ ਮਾਨਕੂ ਜੀ ਵੱਲੋਂ। ਹਮੇਸ਼ਾ ਦੀ ਤਰ੍ਹਾਂ ਜਿੱਦਾਂ ਪੰਜਾਬੀ ਕਲੱਬ ਮੈਰੀਲੈਂਡ ਹਰ ਪੰਜਾਬੀ ਸੱਭਿਆਚਾਰ ਭਾਵੇਂ ਪ੍ਰੋਗਰਾਮ ਹੋਵੇ, ਕਿਸਾਨ ਮੋਰਚਾ ਹੋਵੇ, ਉਹਦੇ 'ਚ ਯੂਨਾਈਟਿਡ ਪੰਜਾਬੀ ਅਤੇ ਪੰਜਾਬੀ ਕਲੱਬ ਰਲ ਕੇ ਹਮੇਸ਼ਾ ਮੋਢੇ ਨਾਲ ਮੋਢਾ ਜੁੜ ਕੇ ਕੰਮ ਕਰਦੇ ਆ। ਅੱਜ ਅਸੀਂ ਰੋਇਲ ਤਾਜ ਵਿਖੇ ਇਕੱਠੇ ਹੋਏ ਹਾਂ। ਸੋ ਪੰਜਾਬੀ ਕਲੱਬ ਮੈਰੀਲੈਂਡ ਅਤੇ ਯੂਨਾਈਟਿਡ ਪੰਜਾਬੀ ਜਿਹੜਾ ਵਾ 28 ਅਗਸਤ 2021 ਦਾ ਜਿਹੜਾ 12ਵਾਂ ਪੰਜਾਬੀ ਮੇਲਾ, ਵਿਸਾਖੀ ਮੇਲਾ ਵਾ, ਉਹ ਮਨਾਉਣ ਜਾ ਰਹੇ ਹਾਂ। ਅਸੀਂ ਇੱਕ ਆਪਣੇ DCM ਵਿੱਚ ਮੇਲਾ ਕਰਵਾ ਰਹੇ ਹਾਂ ਅੱਗੇ, ਅਤੇ ਮੇਲੇ ਕਰਾਉਣ ਵਾਸਤੇ ਆਪਣੀ ਫੰਡਰੇਜ਼ਿੰਗ ਵਾਸਤੇ ਅਸੀਂ ਇਕੱਠੇ ਹੋਏ ਹਾਂ ਪੰਜਾਬੀ ਕਲੱਬ ਦੇ ਵਿੱਚ, ਅਤੇ ਯੂਨਾਈਟਿਡ ਕਲੱਬ ਵੱਲੋਂ ਇਕੱਠਾ ਇੱਕ ਮੇਲਾ ਹੋ ਰਿਹਾ ਹੈਗਾ। ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਅੱਜ ਪੰਜਾਬੀ ਕਲੱਬ ਦੇ ਵਿੱਚ ਜਿੰਨੇ ਮੈਂਬਰ ਅਸੀਂ ਐਕਸਪੈਕਟ ਕਰਦੇ ਸੀ ਉਸ ਤੋਂ ਵੀ ਵੱਧ ਮੈਂਬਰ ਅੱਜ ਇੱਥੇ ਹਾਜ਼ਰ ਹੋਏ ਆ। ਟੁਡੇ ਅਸੀਂ ਸਾਰੇ ਅੱਜ ਇਕੱਠੇ ਹੋਏ ਹਾਂ, ਯੂਨਾਈਟਿਡ ਕਲੱਬ ਵਰਜੀਨੀਆ ਅਤੇ ਪੰਜਾਬੀ ਕਲੱਬ ਆਫ ਮੈਰੀਲੈਂਡ, ਅਸੀਂ ਸਾਰੇ ਰਲ ਕੇ ਵਰਜੀਨੀਆ ਬੋਰਨ ਪਾਰਕ ਦੇ ਵਿੱਚ ਬੜੀ ਜਲਦੀ ਪੰਜਾਬ ਤੋਂ ਆਏ ਬੜੇ ਉੱਘੇ ਕਲਾਕਾਰਾਂ ਦੇ ਨਾਲ ਮੇਲਾ ਕਰਾਉਣ ਜਾ ਰਹੇ ਹਾਂ। ਇਹ ਮੇਲਾ ਜਿਹੜਾ ਹੈ ਇੱਕ ਸੱਭਿਆਚਾਰਕ, ਸਮਾਜਿਕ ਅਤੇ ਕਲਚਰ ਪ੍ਰੋਗਰਾਮ ਨੂੰ ਲੈ ਕੇ ਪੇਸ਼ ਕੀਤਾ ਜਾ ਰਿਹਾ ਹੈ ਤਾਂ ਕਿ ਸਾਡੇ ਬੱਚੇ ਆਪਣੇ ਕਲਚਰ ਨਾਲ ਜੁੜਨ, ਆਪਣੇ ਸਮਾਜ ਨੂੰ ਸਮਝਣ ਅਤੇ ਆਪਣੀ ਜਿਹੜੀਆਂ ਰੋਹ ਰੀਤਾਂ ਸਾਡੀਆਂ ਜਿਹੜੀਆਂ ਨੇ ਉਹਦੇ ਨਾਲ ਅਸੀਂ ਜੁੜੇ ਰਹੀਏ, ਉਹਨੂੰ ਮੁੱਖ ਰੱਖਦੇ ਹੋਏ ਮੇਲਾ ਕਰਵਾਇਆ ਜਾ ਰਿਹਾ ਹੈ। ਕਿ ਸਿੱਧੂ ਪੰਜਾਬੀ ਕਲੱਬ ਮੈਰੀਲੈਂਡ ਅਤੇ ਜਿਹੜਾ ਮੇਲਾ ਹੋ ਰਿਹਾ ਨਾ 28 ਅਗਸਤ ਨੂੰ, ਸਾਰਿਆਂ ਨੂੰ ਰਿਕੁਐਸਟ ਕਰਦੇ ਹਾਂ ਕਿ ਸਾਰੇ ਵੱਧ ਤੋਂ ਵੱਧ ਆਪਣੇ ਉੱਥੇ ਫੈਮਿਲੀ ਦੇ ਬੱਚਿਆਂ ਨੂੰ ਲੈ ਕੇ ਆਪਣੇ ਕਲਚਰ ਨਾਲ, ਪੰਜਾਬੀ ਕਲਚਰ ਨਾਲ ਜੋੜੋ, ਕਿਉਂਕਿ ਉੱਥੇ ਸਾਡੀਆਂ ਇਕੱਲਾ ਆਪਣੇ ਗਿੱਧਾ ਭੰਗੜਾ ਅਤੇ ਨਾਲ ਸਿੰਗਰ ਆ ਰਹੇ ਨੇ ਪੰਜਾਬੀ ਸਿੰਗਰ। ਅਤੇ ਅਸੀਂ ਧੰਨਵਾਦੀ ਹਾਂ ਆਪਣੇ ਅੱਜ ਸਾਰੇ ਆਏ ਜਿੰਨੇ ਵੀ ਸਾਡੇ ਅੱਜ ਉਹ ਜ਼ਿਆਦਾ ਤੋਂ ਜ਼ਿਆਦਾ ਜਿੰਨੇ ਸਾਡੇ ਮੈਂਬਰਸ ਅੱਜ ਇੱਥੇ ਆਏ ਹੈ ਜਿਨ੍ਹਾਂ ਨੇ ਵੱਧ ਚੜ੍ਹ ਕੇ ਅੱਜ ਆਪਣੀ ਕੰਟਰੀਬਿਊਸ਼ਨ ਕੀਤੀ ਹੈ। ਅਸੀਂ ਇਹਨਾਂ ਨੂੰ ਫੁੱਲੀ ਸਪੋਰਟ ਕਰਦੇ ਹਾਂ ਕਿਉਂਕਿ ਅਮੈਰੀਕਾ ਦੇ ਵਿੱਚ
ਵੀ ਨੀਡ ਪੰਜਾਬੀ ਕਲਚਰ ਨੂੰ ਆਪਣੇ ਨਵੀਂ ਜਨਰੇਸ਼ਨ ਨੂੰ ਕਿ ਇੱਥੇ ਆ ਉਹ ਕਿੱਸਾ ਸਾਡਾ ਕਲਚਰ ਕੀ ਹੈ ਇੰਡੀਆ ਦੇ ਵਿੱਚ ਅਸੀਂ ਕਿਸ ਤਰ੍ਹਾਂ ਰਹਿੰਦੇ ਸੀ ਉਹਨਾਂ ਨੂੰ ਦੱਸਣ ਵਾਸਤੇ ਅਸੀਂ ਚਾਹੁੰਦੇ ਹਾਂ ਕਿ ਉਹ ਲੋਕ ਇਸ ਵਾਸਤੇ ਆਉਣ ਅਤੇ ਇੱਥੇ ਗਿੱਧਾ ਭੰਗੜਾ ਜੋ ਵੀ ਚੀਜ਼ਾਂ ਹੋ ਰਹੀਆਂ ਉਹਨਾਂ ਨੂੰ ਫੋਲੋ ਕਰਨ। ਮੈਂ ਤੁਹਾਡਾ ਆਪਣਾ ਵਰਿੰਦਰ ਸਿੰਘ, ਸਾਊਥ ਏਸ਼ੀਅਨ ਕਮਿਊਨਿਟੀ, ਮੈਂ ਵਾਈਸ ਪ੍ਰੈਜ਼ੀਡੈਂਟ ਆਫ ਅਮੈਰੀਕਾ ਦੇ ਵਿੱਚ ਜੋ 21 ਮੈਂਬਰੀ ਕਮੇਟੀ ਹੈ ਉਹਦਾ ਪ੍ਰੈਜ਼ੀਡੈਂਟ ਹਾਂ। ਉਸ ਤੋਂ ਨਾਲ ਮੇਰੇ ਅੱਜ ਚੇਅਰਮੈਨ ਖੜ੍ਹੇ ਨੇ ਜੋ ਸਾਊਥ ਏਸ਼ੀਅਨ ਕਮੇਟੀ ਦੇ ਜੋ ਚੇਅਰਮੈਨ ਨੇ, ਨਾਲ ਉਸ ਦੇ ਨਾਲ ਸਾਡੇ ਪ੍ਰਧਾਨ ਸਾਹਿਬ ਨੇ ਜੋ ਉਹ ਨਾਲ ਸਾਡੇ ਸਾਬਕਾ ਪ੍ਰਧਾਨ ਸਾਹਿਬ ਵੀ ਸਾਡੇ ਨਾਲ ਖੜ੍ਹੇ ਹੋਏ ਨੇ। ਸੋ ਅਸੀਂ ਮੇਲੇ ਦੀ ਅਪੀਲ ਕਰਦੇ ਹਾਂ ਕਿ ਪੰਜਾਬੀ ਮੇਲਾ, ਮੇਲੇ ਦੀਆਂ ਬਹਾਰਾਂ ਆ ਗਈਆਂ, ਜਿੱਦਾਂ ਜਿਸ ਤਰ੍ਹਾਂ ਤੁਸੀਂ ਦੇਖਦੇ ਪਏ ਹੋ ਜੇ ਇੱਕ ਥੋੜ੍ਹੇ ਦਿਨਾਂ ਦੇ ਵਿੱਚ ਕਾਫੀ ਮੇਲੇ ਹੋ ਰਹੇ ਨੇ ਵਰਜੀਨੀਆ ਦੇ ਵਿੱਚ, ਬਾਲਟੀਮੋਰ 'ਚ, ਮੈਰੀਲੈਂਡ ਦੇ ਵਿੱਚ। ਦੋਸਤੋ, ਅੱਜ ਦੀਆਂ ਕਹਾਣੀਆਂ ਇੱਥੇ ਤੱਕ ਹੀ। ਤੁਹਾਡੇ ਕੋਲ ਵੀ ਕੋਈ ਕਹਾਣੀ, ਕੋਈ ਸਟੋਰੀ ਤੁਸੀਂ ਸ਼ੇਅਰ ਕਰਨੀ ਚਾਹੁੰਦੇ ਹੈਗੇ ਆ ਹੋਰਾਂ ਦੇ ਨਾਲ, ਸਾਂਝ ਪਾਉਣੀ ਚਾਹੁੰਦੇ ਹੈਗੇ ਆਪਣੀ ਕਮਿਊਨਿਟੀ ਦੇ ਵਿੱਚ, ਤੁਸੀਂ ਸਾਨੂੰ ਈਮੇਲ ਕਰ ਸਕਦੇ ਹੈਗੇ ਆ info@justbroadcasting.com ਜਾਂ deepak@justbroadcasting.com। ਫੋਨ ਵੀ ਕਰ ਸਕਦੇ ਹੈਗੇ ਆ ਤੁਸੀਂ, ਜੀ ਹਾਂ, ਸਾਡੇ ਸਟੂਡੀਓ ਵਿੱਚ ਕਿਸੇ ਵੀ ਫੋਨ ਕਰ ਲਓ ਤਾਂ ਆਪਣਾ ਮੈਸੇਜ ਦੇ ਦਿਓ, ਅਸੀਂ ਉਹ ਫੜਕ ਦੇਣੀ ਸਟੋਰੀ ਸੁਣਾ ਦਾਂਗੇ, ਦਿਖਾ ਲਾਂਗੇ ਜਸ ਕੈਮਰੇ ਦੀ ਨਜ਼ਰ ਦੇ ਵਿੱਚ। ਅਗਲੇ ਹਫ਼ਤੇ ਮਿਲਦੇ ਹਾਂ, ਦਿਓ ਇਜਾਜ਼ਤ ਦੀਪਕ ਧੀਮਾਨ ਨੂੰ, ਰੱਬ ਰਾਖਾ।